दुआ ज़हूर इमाम ज़माना औज़ु बिल्लाहि मिनश्शैतानिर्रजीम बिस्मिल्लाहिर्रहमानिर्रहीम अल्लाहुम्मा कुल वलीयकल हुज्जत इब्नुल हसन सलवातुका अलैहि व अला आबाइहि फी हाज़े सात व फी कुल्ले सात मिन सात लैल व नहार वलीयं व हाफिज़ं व काइदं व नासिरं व दलीला व आइनन हत्ता तुस्किनहू अर्ज़क़तन व तुमत्तियहू फीहा तवीला या रब्बा मुहम्मद वा औल मुहम्मद रब सल्ले अला मुहम्मद वा औल मुहम्मद वाजिल फर्ज। दुआ है पांच बारह चौदह दा अल्लाह लंगा साहिबान दिए पुरखलूस सफ़े मातम बिछाई तुस लोक द टुराया जाकरीन वा उलमा द पढ़िया मैं हकीर दी नौकरी मुहम्मद वा औल मुहम्मद द करीम अल्लाह अपनी बहरगाह विच मकबूल मंजूर फरमा। जेड़े बे औलाद हैं मालिक उन्होंने औलाद नरीना अता फरमा। जितने कर्जदार हैं मालिक उन्होंने कर्ज गैब चो अदा फरमा। जितने मोमिन मस्तूरात बीमार हैं मालिक उन्होंने शिफाए कुल्ली अता फरमा। खान साहब नु मौला सेहत कुल्ली अता फरमा। इम्तियाज सदीकी साहब दी मालिक हयाती रख। सब तो वड्डी दुआ है आमीन जरूर रखिया इस नाजुक दौर हर मुहिब मौलाई मलंग सदार दी मुहम्मद वाल मुहम्मद आप हिफाजत फरमावे। सब तो वड्डी और आखिरी दुआ है कोशिश करके आखिरी हलाली तक अमीन रखिया साढ़े आखिरी बारहवें हादी मादी हुज्जत कायम आवल मुहम्मद द जहूर हो। सलवात पढ़ो यक जुबान हो के मिजाज आला तिना गवार न गुजरे एक दफा वात बुलंद आवाज नाल सलवात पढ़ो अल्लाहुम्मा सल्ले आला। को बहुत वड्डा आलिम फाजिल होवण दी हसीयत नाल नहीं कदी मियां ज़दार बैठे हो पाक अकबर दे पाक बाबे दे दर दा गदागर होवण दी हसीयत नाल मिंबर ते आयो। जो सबक उस्ताद ने पढ़ाया और जो किताबों चो पढ़िया बस वह कुछ पढ़ना है चंद मिनट की तवज्जो मेरे पास करे। जिक्र बहुत वड्डी इबादत है। अज मैं उस हस्ती का जिक्र करना है जिस दी ताजीम वास्ते अल्लाह दा बनाया होया नबी भी खलो वेंदा। मैं बिस्मिल्लाह कर राजिया मर्जिया जकिया ताहिरा मुताहिरा हिजाब अल्लाह सब तो वड्डा अलकाब है उम्मे अबीहा। मैं बिस्मिल्लाह कर उम्मे अबीहा अपने बाप की भी माँ। को बहुत लंबी चौड़ी गल नहीं चार सत्रह तो अज्ज दा आगाज करने लगा नमाज दा। नमाज दा सवाब बहु होंदा है लेकिन बा जमात जड़ी नमाज अदा की वजे उस दा सवाब ज़्यादा होंदा है। कोशिश करना है थोड़ा थोड़ा बोलना है ताकि बा जमात इश्क दी नमाज अदा करी। मैं बिस्मिल्लाह करा मरकज यकीन हक का तू दावर है फातिमा। मैं बिस्मिल्लाह करा किबला अली बादशाह जिंदा सलामत मरकज यकीन हक का तू दावर है फातिमा सलमान तेरे दर का मुजावर है फातिमा। मैं बिस्मिल्लाह करा मैं बिस्मिल्लाह मैं बिस्मिल्लाह करा मरकज यकीन हक का तू दावर है फातिमा सलमान तेरे दर का मुजावर है फातिमा और सारा कुरान तेरी मदा सराई है रब जाने तू कितनी कदावर है फातिमा। तो मैं बिस्मिल्लाह कर अली बादशाह यक जुबान हो के मिल के सलवात पढ़ो अल्लाहुम्मा सल्ले अला أعوذ بالله
شیطان رجیم بسم اللہ الرحمن الرحیم بلند والعاقبات للمتقین وجنت للمؤمنین صلوات الصلاة والسلام علی اخیه و وزیره و مشیره وارث علم ہی علم الاولین والآخرین امیر المؤمنین جدالی امام ہاتھ بلند کر کے حیدری پڑھدا پیاں بار بار کے جاؤں میں الفت حیدر پیا کرو میں بسم اللہ کروں خطبے تو بعد عادتاً نہیں عبادتاً چار سترہ اجازت ہے قبلہ بر بر کے جام الفت حیدر پیا کرو مشکل پڑے تو نام علی کا لیا صلوات پڑھو یک زبان ہو کے اللہم صلی اللہ اے بھی پاکاں دا ذکر ہے او بھی پاکاں دا ذکر ہے اللہم صلی علی محمد میں بسم اللہ کروں گھبراونا نہیں گھٹ ٹائم وچ مکمل نوکری ادا کر کے بس کسی دے زور وچ کے پریشر وچ آ کے پڑھن دے عادی نہیں محمد وال محمد نے جو عطا کیتا ہے بس وہ کچھ لوکاں نوں سنیں دے بھر بھر کے جام الفت حیدر پیا کرو مشکل پڑے تو نام علی کا لیا کرو جڑے حاضر بیٹھے ہو بولے سو مشکل پڑے تو نام علی کا لیا کرو پردہ پہ اگر چاہتے ہو خلد میں آلہ ملے مقام زہرہ کے دشمنوں پہ تبرہ کیا میں بسم اللہ علی بادشاہ زندہ و سلامت جناب دا معیار ویکھ کے بے شمار
ਮਿਆਰ ਵੇਖ ਕੇ ਜ਼ਹਿਨ ਬਣ ਗਿਆ, ਚਾਰ ਸਤਰਾਂ ਹੋਰ ਜਨਾਬ ਦੇ ਹਵਾਲੇ ਕੀਤੀ ਵੰਜਾ ਹੈ ਇਜਾਜ਼ਤ। ਪੜਦਾ ਪਿਆ ਦਲੀਲ ਹੱਕ ਸ਼ਹੀਦ ਮਿਲਤ ਮੋਹਸਨ ਨਕਵੀ ਸਾਹਿਬ ਦੇ ਫਰਜ਼ੰਦ ਨੇ, ਬਹੁਤ ਆਲਾ ਕਲਮ ਮਾਲਕ ਨੇ ਅਤਾ ਕੀਤਾ, ਉਹਨਾਂ ਚਾਰ ਸਤਰਾਂ ਲਿਖੀਆਂ। ਦਲੀਲ ਹੱਕ ਤੇਰਾ ਸਜਦਾ ਤੇਰੀ ਜਬੀ ਤੋਂ ਨਹੀਂ, ਤੇਰਾ ਵਜੂਦ ਗੁਮਾ ਹੈ ਤੇਰਾ ਯਕੀਨ ਤੋਂ ਨਹੀਂ, ਤੇਰਾ ਵਜੂਦ ਗੁਮਾ ਹੈ ਤੇਰਾ ਯਕੀਨ ਤੋਂ ਨਹੀਂ। ਉਹ ਲਿਖਦੇ ਨੇ ਬੀਬੀ ਆਦੀ ਏ ਮੈਂ ਫਾਤਿਮਾ ਹੂੰ ਸਦਾਕਤ ਪੇ ਵੋ ਦਲੀਲ ਹੂੰ ਮੈਂ, ਅਗਰ ਮੈਂ ਕਹਿ ਦੂੰ ਖੁਦਾ ਹੈ ਤੋ ਹੈ ਨਹੀਂ ਤੋ ਨਹੀਂ। ਮੈਂ ਬਿਸਮਿਲ੍ਲਾ ਕਰਾਂ, ਯਾ ਅਲੀ ਯਾ ਅਲੀ ਯਾ ਸਲਵਾਤ ਪੜ੍ਹੋ ਯਕ ਜ਼ੁਬਾਨ ਹੋ ਕੇ, ਅੱਲਾਹੁਮਾ ਸੱਲੇ ਆਲਾ। ਬਹੁਤ ਕੀਮਤੀ ਕਸੀਦਾ ਇੱਕ ਜਨਾਬ ਦੀ ਨਜ਼ਰ ਕਰਨ ਲੱਗਾ, ਜ਼ਿਆਦਾ ਟਾਈਮ ਨਹੀਂ ਗਿਣਾ, ਇੱਕ ਕਸੀਦਾ ਚੰਦ ਵਹਿਣ ਔਰ ਮੈਂਬਰ ਭਾਈਆਂ ਦੇ ਹਵਾਲੇ, ਮਿਲ ਕੇ ਯਕ ਜ਼ੁਬਾਨ ਹੋ ਕੇ ਆਖਰੀ ਹਲਾਲੀ ਤੱਕ ਸਲਵਾਤ ਪੜ੍ਹੋ, ਅੱਲਾਹੁਮਾ ਸੱਲੇ ਆਲਾ। ਯਾ ਸੈਯਦਾ ਸੈਯਦਾ ਫਾਤਿਮਾ, ਜੋ ਉਨਵਾਨ ਸ਼ੁਰੂ ਕੀਤਾ ਹੈ ਇੱਕ ਇੱਕ ਲਫ਼ਜ਼ ਕੀਮਤੀ ਉਸ ਉਨਵਾਨ 'ਤੇ ਰਾਂਦਿਆਂ ਹੋਇਆ, ਯਾ ਸੈਯਦਾ ਸੈਯਦਾ ਫਾਤਿਮਾ, ਹਾਂ ਯਾ ਸੈਯਦਾ। ਜ਼ਿਕਰ ਬਹੁਤ ਵੱਡਾ ਹੈ, ਆਪਣੇ ਆਪ ਨੂੰ ਘੱਟ ਨਹੀਂ ਸਮਝਣਾ, ਕਾਫੀ ਮਜਮਾ ਤਸ਼ਰੀਫ ਫਰਮਾ ਹੋ। ਅਲੀ ਬਾਦਸ਼ਾਹ ਦੇ ਮੰਨਣ ਵਾਲਾ ਇੱਕ ਹੋਵੇ ਮੁਨਾਫਕਾਂ ਦੇ ਲੱਖ ਦੇ ਬਰਾਬਰ ਹੁੰਦਾ ਹੈ। ਮੌਜੂਦਗੀ ਦੇ ਸਬੂਤ ਦੇ ਆਖਰੀ ਹਲਾਲੀ ਤੱਕ ਹੱਥ ਬੁਲੰਦ ਕਰਕੇ, ਹਾਏ ਅਲੀ ਫਾਤਿਮਾ, ਹਾਂ ਯਾ ਸੈਯਦਾ ਸੈਯਦਾ ਫਾਤਿਮਾ, ਹਾਂ ਯਾ ਸੈਯਦਾ ਸੈਯਦਾ ਯਾ ਫਾਤਿਮਾ ਸੈਯਦਾ ਸੈਯਦਾ ਮਿੰਬਰ ਰਸੂਲ ਅੱਲਾਹ ਤੇ ਖਲੋ ਕੇ ਦੁਆ ਪਿਆ ਕਰੇ ਨਾ, ਸ਼ਾਲਾ ਤੇਰੇ ਬਛੜੇ ਦੇ ਅਜ਼ਾਦਾਰ ਜੀਵਨ ਸੈਯਦਾ, ਸ਼ਾਲਾ ਉਹ ਜੀਵਨ ਜਿਹੜੇ ਤੇਰੇ ਬਛੜੇ ਦੀ ਸਫੇ ਮਾਤਮ ਵਿਛਾਏ ਨੇ ਸੈਯਦਾ, ਤਵੱਜੋ ਸੈਯਦਾ ਸੈਯਦਾ ਯਾ ਸੈਯਦਾ, ਤਵੱਜੋ ਮੇਰੇ ਪਾਸੋਂ ਵੇਖ, ਇੱਕ ਲਫ਼ਜ਼ ਬਹੁਤ ਕੀਮਤੀ, ਗਾਜ਼ੀ ਦਾ ਨਾਮ ਲੈ ਕੇ ਚੱਲਦੀ ਏ ਹੁਣ ਹਵਾ। ਮੈਂ ਬਿਸਮਿਲ੍ਲਾ ਕਰਾਂ, ਬਹੁਤ ਸੋਹਣਾ ਬੋਲਿਓ, ਅਲਮਰ ਦੇ ਦਰਮਿਆਨ ਖਲੋ ਕੇ ਗੱਲ ਪੈ ਕਰਨਾ, ਗਾਜ਼ੀ ਦਾ ਨਾਮ ਲੈ ਕੇ ਜਿਸ ਜਿਸ ਦਾ ਇਹ ਅਕੀਦਾ ਹੈ ਕਿ ਹਵਾ ਮੁਅੱਤਰ ਹੀ ਉਸੇ ਲਈ ਹੁੰਦੀ ਹੈ ਜਿਸ ਟਾਈਮ ਅਲਮ ਅੱਬਾਸ ਦੇ ਫਰੇਰੇ ਦੇ ਨਾਲ ਮਸ ਹੋ ਕੇ ਆਵੇ, ਹੁਣ ਹਵਾ ਬਿਸਮਿਲ੍ਲਾ ਕਰਾਂ, ਗਾਜ਼ੀ ਦਾ ਨਾਮ ਲੈ ਕੇ ਤਵੱਜੋ ਹਵਾ ਚੰਨ ਸ਼ਾਬਾਨ ਦਾ ਤੱਕ ਕੇ ਆਖੇ, ਚੰਨ ਸ਼ਾਬਾਨ ਤੱਕ ਕੇ ਆਖੇ, ਚੰਨ ਸ਼ਾਬਾਨ ਦਾ ਤੱਕ ਕੇ ਆਖੇ, ਸਜਦੇ ਚ ਆਲੀਆ ਯਾ ਸੈਯਦਾ। ਮੈਂ ਬਿਸਮਿਲ੍ਲਾ ਕਰ, ਅਲੀ ਬਾਦਸ਼ਾਹ ਤੁਹਾਨੂੰ ਰੰਗ ਲਾਏ, ਗਾਜ਼ੀ ਅੱਬਾਸ ਅਲਮਦਾਰ ਆਧੇ ਕਿਸ ਨੂੰ ਹੈ, ਮੈਂ ਬਿਸਮਿਲ੍ਲਾ ਕਰਾਂ, ਆਧੇ ਕਿਸ ਨੂੰ ਹਨ ਜਨਾਬ ਗਾਜ਼ੀ ਅੱਬਾਸ ਅਲਮਦਾਰ, ਉਸ ਨੂੰ ਆਧਿਨ ਜਿਹੜਾ ਹਾਲੀ ਦੁਨੀਆਂ 'ਤੇ ਕਦਮ ਹੀ ਨਾ ਰੱਖੇ ਅਤੇ ਬਤੂਲ ਜਿਹੀ ਮਾਂ ਚੋਲੇ ਸੀਕ ਦੇ। ਮੈਂ ਬਿਸਮਿਲ੍ਲਾ ਕਰਾਂ, ਕੋਈ ਤਮਹੀਦ ਨਹੀਂ, ਕੋਈ ਤਸ਼ਰੀਹ ਨਹੀਂ, ਡਾਇਰੈਕਟ ਸ਼ੇਰ ਜਨਾਬ ਨੂੰ ਸੁਣਾਉਣਾ ਚਾਹੁੰਦਾ, ਜਦ ਫਾਤਿਮਾ ਨਸੀ ਦਨ ਕਪੜੇ ਜ਼ਮੀਨ 'ਤੇ, ਜਦ ਫਾਤਿਮਾ ਨਸੀ ਦਨ ਕਪੜੇ
ਕਰਾਂ, ਤਵੱਜੋ ਹੈ, ਘਬਰਾਏ ਤਾਂ ਨਹੀਂ ਬੈਠੇ, ਜ਼ਮੀਨ ਤੇ ਆਕੇ ਹੁਸੈਨ ਮਾਜ ਹੋ ਗਈ, ਤਵੱਜੋ ਕਿਹੜੀ ਗੱਲ, ਆਕੇ ਹੁਸੈਨ ਮਾਜ ਹੋ ਗਈ ਪੂਰੀ ਤੇਰੀ ਦੁਆਇਆ। ਮੈਂ ਬਿਸਮਿਲ੍ਲਾ ਕਰਾਂ, ਮੈਂ ਬਿਸਮਿਲ੍ਲਾ ਕਰਾਂ, ਸੈਯਦਾ ਯਾ ਸੈਯਦਾ ਸੈਯਦਾ। ਹੁਸੈਨ ਬਾਦਸ਼ਾਹ ਦੇ ਸਾਰੇ ਮਾਤਮੀ ਬੈਠੇ ਹੋ, ਚਾਰ ਸਤਰਾਂ ਸੁਣਾਵਣ ਲੱਗਾ, ਬਹੁਤ ਕੀਮਤੀ ਤਵੱਜੋ। ਸੈਯਦਾ ਫਾਤਿਮਾ, ਜਿਸ ਕੋ ਬਾਬਾ ਕੀ ਜ਼ਿਆਰਤ ਵੀ ਮੁਸੱਲੇ ਪਰ ਹੋ, ਬਤੂਲ ਆਧੇ ਕਿਸ ਨੂੰ ਹੈ, ਪੂਰੀ ਕਾਇਨਾਤ ਦੇ ਵਿੱਚ ਵਾਹਿਦ ਲਫ਼ਜ਼ ਹੈ ਬਤੂਲ, ਜਿਹਦਾ ਅੱਜ ਤੱਕ ਕੋਈ ਮਤਲਬ ਨਹੀਂ ਕੱਟ ਸਕਿਆ। ਜ਼ਿਆਦਾ ਤੋਂ ਜ਼ਿਆਦਾ ਲਿਖਦੇ ਨੇ ਪਾਕ, ਅਰਬ ਦੀ ਹਿਸਟਰੀ ਦੇ ਵਿੱਚ, ਅਰਬ ਦੀ ਜਿਹੜੀ ਤਾਰੀਖ ਜਿਤਨੀ ਵੀ ਆ, ਉਸ ਵਿੱਚ ਬਤੂਲ ਨਾਮ ਦਾ ਮਤਲਬ ਹੀ ਕੋਈ ਨਹੀਂ। ਪਾਕੋ ਪਾਕੀਜ਼ਾ, ਤਾਹਿਰਾ ਮੁਤਾਹਿਰਾ, ਤਾਹਿਰਾ ਦਿਨ ਉਸਨੂੰ ਜਿਹੜਾ ਪਾਕ ਹੋਵੇ, ਮੁਤਾਹਿਰਾ ਦਿਨ ਉਸਨੂੰ ਜਿਹੜਾ ਪਾਕ ਹੋਵੇ ਤੇ ਪਾਕ ਕਰਨ ਦੀ ਤਾਕਤ ਵੀ ਰੱਖਦਾ ਹੋਵੇ। ਜਿਸ ਕੋ ਬਾਬਾ ਕੀ ਜ਼ਿਆਰਤ ਵੀ ਮੁਸੱਲੇ ਪਰ ਹੋ, ਆਖ ਖੋਲੇ ਤੋ ਤਿਲਾਵਤ ਵੀ ਮੁਸੱਲੇ ਪਰ ਹੋ, ਪਰਦਾ ਪਿਆ ਹਮ ਬਤੂਲ ਆਪਣੇ ਫਿਕਾ ਮੇ ਸਮਝਤੇ ਹੈ ਉਸ ਕੋ, ਜਿਸਕੇ ਬੱਚੋਂ ਕੀ ਵਿਲਾਦਤ ਵੀ ਮੁਸੱਲੇ ਪਰ, ਫਾਤਿਮਾ ਯਾ ਸੈਯਦਾ ਸੈਯਦਾ ਫਾਤਿਮਾ। ਘਬਰਾਏ ਤਾਂ ਨਹੀਂ ਬੈਠ, ਮੈਂ ਬਿਸਮਿਲ੍ਲਾ ਕਰਾਂ, ਬਹੁਤ ਸੋਹਣੀ ਤਵੱਜੋ ਹੈ ਤੁਹਾਡੀ, ਜਿਤਨਾ ਟਾਈਮ ਦਿੱਤਾ ਗਿਆ ਉਸ ਮੁਕਰਰ ਟਾਈਮ ਵਿੱਚ ਮੁਕੰਮਲ ਨੌਕਰੀ ਅਦਾ ਕਰ ਸਾਂ, ਮਿਲ ਕੇ ਯਕ ਜ਼ੁਬਾਨ ਹੋ ਕੇ ਸਲਵਾਤ ਪੜੋ, ਅੱਲਾਹੁਮਾ ਸੱਲਿਆ ਜ਼ਹਰਾ ਮੁਹੰਮਦ ਤੇ ਰੱਬ ਦੀ ਅਤਾਏ, ਜ਼ਹਰਾ ਮੁਹੰਮਦ ਤੇ ਰੱਬ ਦੀ ਅਤਾਏ, ਜ਼ਹਰਾ ਮੁਹੰਮਦ ਤੇ ਰੱਬ ਦੀ ਅਤਾਏ, ਜ਼ਹਰਾ ਮੁਹੰਮਦ ਤੇ ਰੱਬ ਦੀ। ਮੈਂ ਬਿਸਮਿਲ੍ਲਾ ਕਰਾਂ, ਤੁਹਾਡੀ ਮਾਰਫਤ ਵਿੱਚ ਮਾਲਿਕ ਇਜ਼ਾਫਾ ਫਰਮਾਉਂਦਾ, ਤੇ ਰੱਬ ਦੀ ਅਤਾਏ, ਜ਼ਹਰਾ ਮੁਹੰਮਦ ਤੇ ਰੱਬ ਦੀ ਅਤਾਏ, ਜ਼ਹਰਾ ਮੁਹੰਮਦ ਤੇ ਰੱਬ ਦੀ ਅਤਾਏ। ਪਾਕ ਹਸਨੈਨ ਦੀ ਪਾਕ ਮਾਂ ਦਾ ਜ਼ਿਕਰ ਹੈ, ਮੈਂ ਬਿਸਮਿਲ੍ਲਾ ਕਰਾਂ, ਅਤਾਏ ਜ਼ਹਰਾ ਮੁਹੰਮਦ ਤੇ ਰੱਬ ਦੀ ਅਤਾਏ, ਇਸਮਤ ਦੀ ਆਇਤ ਖੈਰੁਲ ਨਿਸਾਏ, ਜ਼ਹਰਾ ਮੁਹੰਮਦ ਤੇ ਰੱਬ ਦੀ। ਮੈਂ ਬਿਸਮਿਲ੍ਲਾ ਕਰਾਂ, ਜਿਹੜੀ ਜਿਹੜੀ ਜਾਤ ਬਹਿ ਕੇ ਸੁਣਦੇ ਬੈਠੇ ਹੋ, ਮਾਲਿਕ ਰੱਬ ਦੀ ਸਿਵਾਏ ਗਮ ਸ਼ਬੀਰ ਦੇ ਤੁਹਾਨੂੰ ਹੋਰ ਕੋਈ ਗਮ ਨਾ ਅਤਾ ਕਰੇ, ਤੇ ਰੱਬ ਦੀ ਅਤਾਏ, ਜ਼ਹਰਾ ਮੁਹੰਮਦ ਤੇ ਰੱਬ ਦੀ ਅਤਾ। ਅੱਜ ਹੁਸੈਨ ਦਾ ਜ਼ਿਕਰ ਕਰਨ ਲੱਗਾ, ਜਿਸ ਦੀ ਧੀ ਦਲ ਕਵੇ ਉਮੁਲ ਮਸਾਏ, ਤੇ ਰੱਬ ਦੀ ਅਤਾਏ, ਜ਼ਹਰਾ ਜਿਹਦੀ ਧੀ ਦਲ ਕਵੇ ਉਮੁਲ ਮਸਾਏ, ਮਿੱਟੀ ਤੇ ਬਹਿ ਕੇ ਰੋਣ ਵਾਲਾ ਜ਼ਦਾਰ, ਜ਼ਹਰਾ ਉਮੁਲ ਮਸਾਏਬ ਦੀ ਵੀ ਮਾਏ, ਜ਼ਹਰਾ ਮੁਹੰਮਦ ਤੇ ਰੱਬ ਦੀ ਅਤਾਏ। ਲੋਗਾ ਦਿਨ ਸ਼ੀਆ ਰੋਂਦੇ ਨ ਮਾਤਮ ਕਰੇ ਦੇਨ, ਜਿਹੜੀ ਜਾਤ ਹੋਵਣ ਹਰ ਵੇਲੇ ਮਾਤਮ ਕਰੇ ਦੇਨ, ਮਿੰਬਰ ਰਸੂਲ ਅੱਲਾਹ ਤੇ ਖਲੋ ਕੇ ਡਸਾਵਣਾ ਚਾਹਨਾ, ਡਸਾਂ ਸ਼ੀਆ ਕਿਉਂ ਰੋਂਦੇ ਨ, ਬਾਬੇ ਦੇ ਹੁੰਦਿਆਂ ਸੌ ਦਫਾ ਦਰਬਾਰ ਵੰਜਿਆ, ਅੱਲਾ ਦਾ ਬਣਾਇਆ ਹੋਇਆ ਨਬੀ ਤਾਜ਼ੀ ਮਨ ਉੱਠ ਖਲੋਇਆ, ਰੋਂਦੀ ਓ ਗਾਲੇ ਬਾਬੇ ਦੇ ਬਾਦ ਪਹਿਲੀ ਦਫਾ ਦਰਬਾਰ ਚ ਗਈਏ, ਕਹਿ ਨਹੀਂ ਆਖਿਆ ਜੋ ਆਓ ਨਬੀ ਦੀ ਧੀਏ ਬੈ ਵੰਜਿਆ, ਤੇ ਰੱਬ ਦੀ ਤਾਰੀਖਾਂ ਪੜ੍ਹ ਕੇ ਡੇਕ, ਕਿਤਾਬਾਂ ਪੜ੍ਹ ਕੇ ਡੇਕ, ਚਾਰ ਘੰਟੇ ਖਲੋਤੀ ਰਹੀਏ ਨਬੀ ਦੀ
ਚਾਰ ਘੰਟੇ ਦੇ ਬਾਅਦ ਸਾਡ ਮਾਰ ਕੇ ਆਉਂਦੀ ਏ ਚਾਚਾ ਸਲਮਾਨ ਪੁੱਛਦੇ ਮੈਂ ਬਹਿ ਵੰਜਾ ਮੈਂ ਡਾਡੀ ਥੱਕ ਗਈ ਆਂ ਤੇ ਰੱਬ ਦੀ ਮੈਂ ਧੀਆਂ ਕੁਰਬਾਨ ਕਰ ਸ਼ਰੀਫਾਂ ਦੇ ਗਮ ਵਿੱਚ ਬੈਠੇ ਰਹਿੰਦੇ ਹੋ ਇਨਸ਼ਾਅੱਲਾ ਕਢਾਈਆਂ ਆਪਣੇ ਗਮ ਵਿੱਚ ਨਾ ਰਹੋ ਆਦੀ ਏ ਚਾਚਾ ਸਲਮਾਨ ਪੁੱਛਦੇ ਮੈਂ ਬਹਿ ਵੰਜਾ ਤਖਤ ਤੇ ਬੈਠਾ ਉਹ ਬੰਦਾ ਪੁੱਛਦਾ ਏ ਜ਼ਹਰਾ ਕਿਵੇਂ ਆਈਏ ਮੁਹੰਮਦ ਤੇ ਰੱਬ ਦੀ ਜ਼ਹਰਾ ਕਿਵੇਂ ਆਈਏ ਨਬੀ ਦੀ ਧੀ ਮਿੱਟੀ ਤੇ ਬਹਿ ਕੇ ਰੋਣ ਵਾਲਾ ਸਰਦਾਰ ਆਖੇ ਮੈਂ ਬਾਬੇ ਦਾ ਹੱਕ ਮੰਗਣ ਆਈ ਆਂ ਜਦਾ ਆਖਿਆ ਮੈਂ ਬਾਬੇ ਦਾ ਹੱਕ ਮੰਗਣ ਆਈ ਆਂ ਤਖਤ ਤੇ ਬੈਠਾ ਉਹ ਬੰਦਾ ਤੇ ਕੋਈ ਛੋੜ ਵੀਰੇ ਸਾ ਨਹੀਂ ਟੁਰਿਆ ਰਸੂਲੇ ਤੂੰ ਮਸਲੇ ਨੂੰ ਭੁੱਲ ਗਈ ਚੁੱਪ ਕਰ ਬਤੂਲੇ ਮਾਲਿਕ ਤੇਰੀ ਹਾਏ ਕਬੂਲ ਕਰੇ ਇਹ ਕਮੀਨਾ ਤਖਤ ਤੇ ਬਹਿ ਕੇ ਆਦਾ ਕੋਈ ਛੋੜ ਵੇਰੇ ਸਾ ਨਹੀਂ ਟੁਰਿਆ ਰਸੂਲੇ ਤੂੰ ਮਸਲੇ ਨੂੰ ਭੁੱਲ ਗਈ ਚੁੱਪ ਕਰ ਬਤੂਲੇ ਵਧੇ ਰੋਂਦੇ ਜ਼ਹਰਾ ਦੇ ਦੋਵੇਂ ਗਵਾਏ ਵਧੇ ਰੋਂਦੇ ਮਾਤਮ ਕਰ ਜੀ ਦਾ ਸੀਨਾ ਡੁੱਬਦਾ ਬੇਸ਼ੱਕ ਮਾਤਮ ਨਾ ਕਰੇ ਵਧੇ ਰੋਂਦੇ ਜ਼ਹਰਾ ਦੇ ਦੋਵੇਂ ਗਵਾਏ ਵਧੇ ਰੋਂਦੇ ਜ਼ਹਰਾ ਦੇ ਦੋਵੇਂ ਗਵਾਏ ਪਈ ਰੋ ਕੇ ਬਾਬੇ ਦਾ ਲਿਖਿਆ ਵਿਖਾਵੇ ਜ਼ਹਰਾ ਮੁਹੰਮਦ ਤੇ ਰੱਬ ਦੀ ਅਤਾਏ ਬਸ ਇੱਕ ਵੈਣ ਕਰਨਾ ਹੈ ਰੱਬ ਦੀ ਅਤਾ ਕੁਝ ਅੱਖੀਆਂ ਦਾ ਵਜ਼ੂ ਹੋ ਗਿਆ ਏ ਕੁਝ ਅੱਖੀਆਂ ਦਾ ਵਜ਼ੂ ਨਾ ਲਾਏ ਤੂੰ ਤਬੀਅਤ ਮਿਲਾ ਤੇਰੀ ਅੱਖ ਜਾਣੇ ਤੇ ਨਬੀ ਦੀ ਲੁੱਟੀ ਹੋਈ ਧੀ ਜਾਣੇ ਤੇ ਰੱਬ ਦੀ ਕਿਬਲਾ ਕਾਇਨਾਤ ਦੇ ਵਿੱਚ ਦੋ ਮਸਤੂਰਾਂ ਐਸੀਆਂ ਗੁਜ਼ਰੀਆਂ ਐ ਜਿਨ੍ਹਾਂ ਦੀ ਉਮਰ ਬਹੁ ਘੱਟ ਏ ਵਾਲ ਸਫੈਦ ਹੋ ਗਏ ਰੱਬ ਦੀ ਅਤਾਏ ਇੱਕ ਹੁਸੈਨ ਦੀ ਚਾਰ ਸਾਲਾਂ ਦੀ ਧੀ ਏ ਜਿਹਦਾ ਸਨ ਬਹੁ ਛੋਟਾ ਏ ਕੈਦ ਬਹੁ ਵੱਡੀ ਏ ਰੱਬ ਦੀ ਚਾਰ ਸਾਲਾਂ ਦੀ ਉਮਰ ਸਰ ਦੇ ਵਾਲ ਸਫੈਦ ਹੋ ਗਏ ਦੂਜੀ ਨਬੀ ਦੀ ਧੀ ਏ ਜਿਹਦੀ ਉਮਰ 18 ਸਾਲ ਸਰ ਦੇ ਵਾਲ ਸੁਭਾ ਅੱਜ ਦੱਸਾਵਣਾ ਚਾਹੁੰਦਾ ਸਰ ਦੇ ਵਾਲ ਕਿਵੇਂ ਸਫੈਦ ਹੋਏ ਵਧੀ ਟੁਕੜ ਚੁਣੇ ਦੀ ਉਹ ਪੁੱਤਰਾ ਦੇ ਨਾਲ ਚੁਣੇ ਦੇ ਸਫੈਦ ਗਵਾਲੇ ਚੱਲ ਕਿਸੇ ਦੇ ਗਮ ਵਿੱਚ ਨਾ ਰਹੇ ਵਧੀ ਟੁਕੜ ਚੁਣ ਦੀ ਉਹ ਪੁੱਤਰਾ ਦੇ ਨਾਲ ਚੁਣੇ ਦੇ ਸੁਫੈਦ ਗਵਾਲੇ ਕਈ ਵਾਰ ਝੜ ਪਈ ਉਹ ਜ਼ੈਨਬ ਦੀ ਮਾਏ ਕਈ ਵਾਰ ਝੜ ਪਈ ਉਹ ਜ਼ੈਨਬ ਦੀ ਮਾਏ ਕਈ ਵਾਰ ਝੜ ਪਈ ਕੋਈ ਇਤਨਾ ਫਾਸਲਾ ਹਾ ਦਰਬਾਰ ਚੋਂ ਘਰ ਦਾ ਕਈ ਵਾਰ ਜ਼ਮੀਨ ਤੇ ਝੜੀ ਏ ਕਈ ਵਾਰ ਉੱਠੀ ਓ ਜ਼ੈਨਬ ਦੀ ਮਾਏ ਕਈ ਵਾਰ ਝੜ ਪਈ ਓ ਜ਼ੈਨਬ ਦੀ ਮਾਏ ਹੁਸੈਨ ਆਖਿਆ ਮਾਂ ਕਰੋ ਹੌਸਲਾਏ ਮੇਰੀ ਸਹਿਣ ਦੁਨੀਆਂ ਤੋਂ ਟੁਰਨ ਵਾਲੀ ਨਾ ਅਲੀ ਬਾਦਸ਼ਾਹ ਨੂੰ ਤ੍ਰੈ ਵਸੀਅਤਾਂ ਕੀਤੀਆਂ ਇੱਕ ਵਸੀਅਤ ਕੀਤੀ ਹੈ ਯਾ ਅਲੀ ਮੇਰੇ ਦੁਨੀਆਂ ਤੋਂ ਤੁਰ ਵੰਜਣ ਦੇ ਬਾਅਦ ਕਢਾਈ ਚਿੱਟੇ ਡੀ ਘਰ ਨੂੰ ਨਾ ਆਵਾਏ ਅਲੀ ਬਾਦਸ਼ਾਹ ਦਿਨ ਕਿਉਂ ਨਾ ਆਵਾਂ ਜ਼ਹਰਾ ਘਰ ਜੋ ਮੇਰਾ ਆਪਣਾ ਹੈ ਬੀਬੀ ਆਥੀ ਹੈ ਮੇਰੀ ਧੀ ਵੱਡੀ ਪਰਦਾਦਾਰ ਹੈ ਤੁਸੀਂ ਕਦਮ ਹਵੇਲੀ ਦੇ ਅੰਦਰ ਰੱਖਦੇ ਹੋ ਮੇਰੀ ਕੰਢ ਦੇ ਪਿੱਛੇ ਆ ਬਾਂਦੀ ਮੈਂ ਟੁਰ ਵੈਸਾ ਅੱਲਾ ਜਾਣੇ ਓਹਲੇ ਕੌਣ ਡੇਸੀ ਦੂਜੀ ਵਸੀਅਤ ਕੀਤੀ ਹੈ ਯਾ ਅਲੀ ਮੇਰੇ ਟੁਰ ਵੰਜਣ ਦੇ ਬਾਅਦ ਸ਼ਾਦੀ ਕਰਾਏ ਕਲਾਬੀਆ ਖਾਨਦਾਨ ਦੀ ਔਰਤ ਸ਼ਾਦੀ ਕਰਾਏ ਖਾਲਿਕ ਤੁਹਾਨੂੰ ਪੁੱਤਰ ਅਤਾ ਕਰਸੀਏ ਛੋਟੇ ਛੋਟੇ ਚੋਲੇ ਮੈਂ ਸੀ ਤਿੰਨ ਇਹ ਚੋਲੇ ਅਤਾ ਕਰਕੇ ਅਖਾਏ ਅੱਬਾਸ ਨੂੰ ਭਾਵੇਂ ਜ਼ਰੂਰ ਮਾਂ ਇੱਕ ਪਾਸੇ ਨਾਲ ਬੜੇ ਔਖੇ ਸੀਤੇ
ਤੀਸਰੀ ਵਸੀਅਤ ਕੀਤੀ ਹੈ, ਹੁਣ ਜਿੱਦਾਂ ਮਾਤਮ ਕਰਨ ਤੇ ਦਿਲ ਏ ਉਹ ਮੇਰੇ ਪਾਸੇ ਤਵੱਜੋ ਕਰੇ। ਤੀਸਰੀ ਜਿਹੜੀ ਵਸੀਅਤ ਕੀਤੀ ਹੈ ਨਾ ਬੀਬੀ, ਰੋ ਰੋ ਕੇ ਯਾ ਅਲੀ ਨੂੰ ਆਖਦੇ ਨੇ, ਯਾ ਅਲੀ ਮੇਰੀ ਮਈਅਤ ਉੱਤੇ ਮੈਡਾ ਹੱਕ ਖਾਵਣ ਵਾਲੇ ਨਾ ਆਵਣ। ਓ ਯਾ ਅਲੀ ਮੇਰੀ ਮਈਅਤ, ਜਿਹਦਾ ਸੀਨਾ ਦੁਖਦਾ ਹੈ ਬੇਸ਼ੱਕ ਉਹ ਮਾਤਮ ਨਾ ਕਰੇ, ਜਿਹਦੇ ਮਜ਼ਹਬ ਵਿੱਚ ਮਾਤਮ ਜਾਇਜ਼, ਉਹ ਸੀਨੇ ਤੇ ਹੱਥ ਮਾਰ ਕੇ ਜ਼ਰੂਰ ਇੱਕ ਵਾਰੀ ਆਖੇ ਹਾਏ ਹੁਸੈਨ। ਮੇਰੀ ਮਈਅਤ ਉੱਤੇ ਮੈਡਾ ਹੱਕ ਖਾਵਣ ਵਾਲੇ ਨਾ ਆਵਣ। ਓ ਯਾ ਅਲੀ ਮੇਰੀ ਮਈਅਤ ਉੱਤੇ ਮੈਡਾ ਹੱਕ ਖਾਵਣ। ਬੀਬੀ ਰੋ ਰੋ ਕੇ ਆਦੀਏ ਨਾ ਆਵਣ। ਯਾ ਅਲੀ ਮੈਂ ਕੁਬਰੇ ਦਰਬਾਰ ਦੇ ਵਿੱਚ, ਯਾ ਅਲੀ ਮੈਂ ਕੁਬਰੇ ਦਰਬਾਰ ਦੇ ਵਿੱਚ ਜੁੱਟ ਲਾਵਣ ਵਾਲੇ ਨਾ ਆਵਣ। ਯਾ ਅਲੀ ਮੇਰੀ ਮਈਅਤ ਉੱਤੇ ਬੀਬੀ ਰੋ ਰੋ ਕੇ ਆਦੀਏ, ਯਾ ਅਲੀ ਮੈਨੂੰ ਆਵੇ ਦੀ ਉਮਤ ਬੜਾ ਸਤਾਇਆ ਏ, ਯਾ ਅਲੀ ਮੇਰਾ ਉਮਤ ਤੋਂ ਇਮਾਨ ਉੱਠ ਗਿਆ ਹੈ, ਜੋ ਇਹ ਮੇਰੇ ਬਾਬੇ ਦੀ ਉਮਤ ਨਹੀਂ ਹੋ ਸਕਦੀ। ਬਾਬੇ ਪਰਦਾ ਕੀਤਾ ਉਮਤ ਰੰਗ ਬਦਲਾ ਗਈ ਏ। ਬੀਬੀ ਰੋ ਰੋ ਕੇ ਆਦੀਏ, ਯਾ ਅਲੀ ਮੈਂ ਕੀ ਮੈਂ ਭੁੱਲ ਜਾਵਾਂ ਉਹਨਾਂ ਦਰ ਤੇ ਭਾਈਆਂ ਲਾਈਆਂ। ਯਾ ਅਲੀ ਮੈਂ ਕੀ ਮੈਂ ਭੁੱਲ ਜਾਵਾਂ ਉਹਨਾਂ ਦਰ ਤੇ ਭਾਈਆਂ ਲਾਈਆਂ। ਯਾ ਅਲੀ ਮੈਂ ਡਾਢੀ ਡਰੀ ਹੋਈਆਂ, ਯਾ ਅਲੀ ਰੋ ਰੋ ਕੇ ਅਲੀ ਨੂੰ ਆਦੀ ਪਈਏ, ਯਾ ਅਲੀ ਮੈਂ ਡਾਢੀ ਡਰੀ ਹੋਈਆਂ ਭਾਈ ਲਾਵਣ ਵਾਲੇ ਨਾ ਆ। ਨਬੀ ਦੇ ਟੁਰ ਮੰਨਣ ਦੇ ਬਾਅਦ ਬਤੂਲ ਨੂੰ ਫਾਤਿਆ ਨਬੀ ਦਾ ਹੀ ਮੈਂ ਦਿੱਤਾ ਇਹਨੇ, ਜੋ ਅੱਠ ਮਣ ਲੱਕੜੀਆਂ ਲੈ ਗਏ। ਦਰਵਾਜ਼ਾ ਵਜਾ ਕੇ ਆਦਣ, ਦਰਵਾਜ਼ਾ ਖੋਲ ਨਹੀਂ ਤਾਂ ਸਾਂਦਰ ਆਵੇ ਸੂ। ਬੀਬੀ ਮੌਤਮ ਕਰਕੇ ਆਦੀਏ, ਹਯਾ ਕਰ ਮੈਂ ਨਬੀ ਦੀ ਧੀਆਂ, ਇਹ ਆਦੇ ਪਰਾਂ ਵੰਜ ਮੈਂ ਜ਼ੁਲਮ ਕਰੇ ਸਾਂ। ਬੀਬੀ ਦਰਵਾਜ਼ੇ ਨੂੰ ਟੇਕ ਦਿੱਤੀ ਏ, ਟੇਕ ਜੋ ਦਿੱਤੀ ਏ, ਇੱਕ ਸ਼ਿਮਰ ਮਿਰਾਜ ਨੇ ਆ ਕੇ ਕੋਲਾ ਮਾਰਾ, ਮੇਰੀ ਸੈਰ ਦਾ ਹੱਥ ਜ਼ਖਮੀ।